अपने शहर पर गीत लिखने वाले करंट से की अर्थ प्रकाश ने खास बातचीत। क्या कुछ खास कहा देखें। मनीमाजरा में रहने वाले करण ने अपने शहर मनीमाजरा पर लिखा गीत। अपने शहर की गलियां मोहल्ले देखकर करण ने बनाया गीत। मिट्टी से जुड़े हुए लोग मुझे बहुत पसंद है, ऐसा कहना है करण का। नमस्कार दोस्तों, स्वागत है आपका अर्थ प्रकाश टीवी पे। आज मैं आपको एक ऐसे शख्स से मिलवाना चाहूंगा जिसने अपने शहर को देख के, अपने शहर की गलियों को देख के, अपने शहर की दुकानों को देख के एक गाना लिखा है। जी हाँ, मैं बात कर रहा हूँ करणदीप सिंह गीत मेकर जी, मेरे साथ हैं। करणदीप जी स्वागत है सर। आपका भी बहुत बहुत धन्यवाद जी। तुसी एंथम गाना लिखा है तो बड़ा वायरल भी हो रहा है शहर के, तो तुसी क्या सोच के मनीमाजरा एंथम लिखा है? क्या कुछ तुसी क्या देखा अपने शहर के, क्योंकि असी देखा नहीं कभी किसी ने अपने पिंड या शहर का गाना कोई नहीं। मेरा ना मोटिव यही सीगा कि मेरे जड़े पूर्वज सीगे इत्थे खेती भी करते सीगे, हाउसिंग बोर्ड च साडी जमीन हुंदी सीगी, डैडी होरे दसदे हुंदे आ साडे कि बाग वगैरह हुंदे सीगे, ते जमीन तो जुड़े हुए लोग मैनू बहुत पसंद है। मतलब कि अंदर तो ही आंदा कि हाँ कि जो जमीन नाल जुड़े ना भी वो नैचुरल बंदा हुंदा, उहदे च कोई वो नहीं हुंदा, क्या कह सकदे आपां कि उधर डिफरेंट जी सोच होंदी है ना कि एक देसी चीज़ पसंद, देसी जिदा देसी उहदे किन्ने गुण होंदे आ, फायदे होंदे आ, ते मैनू भी देसी चीज़ पसंद है कि अपना सोबर लाइफ सब तो वधिया लगती है, ते इस करके मैं अपने शहर नू इन्ना प्यार करदा कि मेरे पूर्वजां ने इस शहर च खेती करी है ते अपना खून पसीना बहाया इस दी धरती ते, ते सब तो वड्डी गल है कि जिहड़ी साडी धरती है पंज पीरां दी धरती है, शायद किसी नू शायद ही पता होवे क्योंकि मैं पढ़ता भी हाँ, मैं बुजुर्गों को बैठ के चीज़ों की नॉलेज भी गेन करदा अपनी, तो पंज पीरां की धरती है क्योंकि जो माता राज कौर जी इत्थे आए थे तो उन्होंने जो श्री गुरु राम राय जी ने शराब दिता सी, कुछ भी गल हुई सी उन्हां दी, तो उन्होंने यही चीज़ कही सी कि जिथे तुसी जाके वसोंगे ना वो पीरां की धरती होगी, सो ये पंज पीरां की धरती है। तो उस तो बाद माता राज कौर जी इत्थे आए थे, गरीबू जट सीगा, उन्होंने भी काफ़ी मदद भी की थी, है ना, भी सेवा भी करी सी माता राज कौर जी की, तो उस टाइम तो लैके हुण तक भी मैनू अपना शहर बहुत वधिया लगता है, लगता सीगा तो लगता है तो लगता रहूगा। हालांकि हुण असी इत्थे नहीं रहिंदे, असी चले गए, बट मैं इत्थे रहिंदा, मेरा अज भी घर इत्थे ही है, तो मैं कल्ला रहिंदा अपने घर, तो मेरे मम्मी पापा तो ब्रदर इत्थों इत्थे नहीं रहिंदे। ओ करण, मैं गल करां तुहाडा जिहड़ा गाणा है मनीमाजरा एंथम, तो तुसीं क्या सोच के लिखिया सीगा, क्या गाया सीगा, किस चीज़ा किस तो तुसी गाने लिखते हुए किस तो तुसी मोटिवेट होए, किने तुहानू सपोर्ट कीती है? नहीं, लॉकडाउन लग्या होया सीगा 2019 च, है ना, लग्या सीगा लॉकडाउन, तो फ्री हुंदा सीगा, मेरे दिमाग च आया कि हाँ यार भी कुछ डिफरेंट जिहा करिए, क्योंकि मेरा शुरू तो मोटिव हुंदा कि कुछ करना तो डिफरेंट करना। हुण तक मेरे 13-14 गाने आए हुए हैं, वो सारे डिफरेंट है, कोई रैप है, कोई ड्रिल म्यूजिक है, तो कोई लोक तत्थ टाइप मैं लिख लेंदा, तो मेरा यही मोटिव सीगा कि कुछ डिफरेंट लिखिए, अपने शहर के उत्ते लिखिए, अपने शहर की गल करिए, मनीमाजरे की गल करिए, सो इस करके मैं वो लिखा सीगा कि उस सारे कुछ आ जाए जिन्हें भी इत्थे दे महल्ले हैं, जो चीज़ इत्थे दी फेमस है वो चीज़ में मैं कवर करा, तो कोशिश करी सी, तो मैं गा के फेसबुक पर लाइव होकर गाया सीगा वो लॉकडाउन 2019 अज भी मेरा लाइव पे आ फेसबुक पर, तो उस टाइम काफ़ी कॉमेंट्स आए थे कि भाई साडा महला रह गया, साडा महला रह गया, तो फिर मैं वो कमेंट्स चक के उत्थों महल्ले जिहड़े कमेंट करे सीगे लोकां ने, फिर मैं उन्हां दे पूरा गाना तैयार करिया सी। फिर कि महला गाने दे विच आया, तो कि किसी किसी तुसीं जिक्र किया गाने दे विच, कि महान हस्तियां दा तुसीं जिक्र किया गाने दे विच, उहदे बारे दस्सो। अपने सब ये महल्ले तो चलो ठीक है, जिहड़ा अपनी मनीमाजरे की बैकबोन है वह है भारा मलखू, तो एक तो उहदा जिक्र मैनूं किया सीगा कमेंट। भारा मलखू बैकबोन किद्दां भाजी? भाजी हिस्ट्री है, तुसीं कदे पढ़े हो या बजुर्गां तों पुछियो,
ਹਾਲਾਂਕਿ ਮੈਨੂੰ ਹੁਣ ਇੰਨਾ ਯਾਦ ਨਹੀਂ ਹੈ, ਬਟ ਮੈਨੂੰ ਪਤਾ ਹੈ ਕਿ ਜਿਹੜਾ ਮਨੀ ਮਾਜਰੇ ਦਾ ਭਾਰਾ ਮਲਕੂ ਹੈ ਉਹ ਰਿਐਲਿਟੀ 'ਚ ਉਹ ਬੈਕਬੋਨ ਹੈ ਮਨੀ ਮਾਜਰੇ ਦੀ, ਬਹੁਤ ਤਕੜਾ ਇਤਿਹਾਸ ਆ ਉਹਦੇ ਨਾਲ ਜੁੜਿਆ ਹੋਇਆ। ਤੁਸੀਂ ਕਦੇ ਜਾ ਕੇ ਪੁੱਛਿਓ ਚੰਦ ਲੈਣਾ ਸੁਣਾਇਓ ਮਨੀ ਮਾਜਰਾ ਐਂਥਮ ਦੀ, ਅਤੇ ਜਿਹੜੇ ਤੁਸੀਂ ਹੋਰ ਵੀ ਗਾਣੇ ਤੁਹਾਡੇ ਦਿਲ 'ਤੇ ਹੈ ਅਤੇ ਉਹਦੇ। ਹਾਂਜੀ ਹਾਂਜੀ ਜ਼ਰੂਰ। ਮੇਰੇ ਬੋਲ ਤਿੱਖੇ ਨਿਰੇ ਜਿਵੇਂ ਖੰਡਾ ਵਰਦਾ, ਅੱਧਾ ਖੜੇ ਮੇਰੇ ਨਾਲ ਅੱਧਾ ਸ਼ਹਿਰ ਸੜਦਾ, ਕੋਈ ਬੋਲਦਾ ਨਹੀਂ ਮੂੰਹ ਤੇ ਪਿੱਠ ਪਿੱਛੇ ਬੋਲਦੇ, ਲੰਡੂ ਸੱਥ ਵਿੱਚ ਬਹਿ ਕੇ ਮੇਰੇ ਭੇਦ ਖੋਲਦੇ, ਮੈਂ ਵੀ ਕਲਮ ਦੇ ਨਾਲ ਯਾਰਾ ਰੱਖਾਂ ਟੰਗ ਕੇ, ਕੋਈ ਮੁਰੇ ਤਾਂ ਵਿਖਾਵੇ ਸਾਲਾ ਮੇਰੇ ਖੰਘ ਕੇ, 24 ਸਾਲ ਆ ਉਮਰ ਮੈਨੂੰ ਬੱਚਾ ਨਾ ਤੂੰ ਜਾਣੀ, ਤੇਰੇ ਸ਼ਹਿਰ ਦੇ ਸ਼ਿਕਾਰੀ ਮੇਰਾ ਭਰਦੇ ਆ ਪਾਣੀ ਰਹਿੰਦਾ, ਫੀਮ ਦਾ ਸਰੂਰ ਅੱਖ ਦਿੰਦੀ ਆ ਗਵਾਹੀ, ਕੋਈ ਕਹੇ ਮੈਂਟਲ ਕੋਈ ਕਹਿੰਦਾ ਏ ਤਬਾਹੀ। ਇੱਦਾਂ ਸੀਗਾ ਬਾਈ ਭਾਅ ਜੀ। ਔਰ ਤੁਸੀਂ ਆਪਣਾ ਮਤਲਬ ਫੈਨ ਤੁਸੀਂ ਕਿਹਦੇ ਹੋ, ਕਿਹਨੂੰ ਦੇਖ ਕੇ ਤੁਸੀਂ ਗਾਣੇ ਲਿਖਦੇ ਹੋ ਉਹਦੇ ਬਾਰੇ? ਭਾਅ ਜੀ ਮੈਂ ਨਾ ਬਚਪਨ 'ਚ ਆਪਣੇ, ਮੇਰੇ ਫਾਦਰ ਸਾਹਿਬ ਡਰਾਈਵਰ ਹੈਗੇ ਆ, ਅਤੇ ਮੈਂ ਪਾਪਾ ਨਾਲ ਕਾਫੀ ਜਾਂਦਾ ਰਿਹਾ ਨਾ, ਗੱਡੀ 'ਤੇ ਲੰਘ ਜੇ ਕਰਦੇ ਸੀ, ਛੁੱਟੀਆਂ ਹੁੰਦੀ ਸੀਗੀਆਂ, ਅਤੇ ਮੇਰੇ ਪਾਪਾ ਨਾ ਉਹ ਸੁਣਦੇ ਸੀਗੇ ਆਪਣਾ ਕੁਲਦੀਪ ਮਾਣਕ ਸਾਹਿਬ, ਅਤੇ ਮੈਨੂੰ ਉਸ ਟਾਈਮ ਸਮਝ ਨਹੀਂ ਆਉਂਦੇ ਸੀਗੇ ਗਾਣੇ, ਮੈਨੂੰ ਨਾ ਹੌਲੀ ਹੌਲੀ ਮੈਂ ਆਦਤ ਪੈ ਗਈ ਸੀਗੀ ਉਹ ਚੀਜ਼ਾਂ ਸੁਣਨ ਦੀ, ਫਿਰ ਮੈਂ ਉਹਦੀ ਗਾਣੇ ਦੀ ਗਹਿਰਾਈ 'ਚ ਜਾਣਾ ਸਟਾਰਟ ਕਰਤਾ ਕਿ ਹਾਂ ਇਹ ਗਾਣਾ ਇੱਦਾਂ ਹੈ, ਇਹਦਾ ਮਤਲਬ ਇਹ ਹੈ, ਮੈਂ ਉਸ ਟਾਈਮ ਮਤਲਬ ਸਮਝਣ ਲੱਗ ਗਿਆ ਸੀ। ਇਹ ਗੱਲ ਹੈ ਅੱਜ ਤੋਂ 2000 ਮਤਲਬ ਕਿ 2007-08 ਦੀ ਗੱਲ ਹੈ ਇਹ, ਅਤੇ ਮੈਂ ਕੁਲਦੀਪ ਮਾਣਕ ਸਾਹਿਬ ਨੂੰ ਹੀ ਸੁਣਦਾ ਅਤੇ ਮੈਂ ਉਹਨਾਂ ਨੂੰ ਹੀ ਆਪਣਾ ਗੁਰੂ ਮੰਨਦਾ। ਇਸ ਤੋਂ ਬਾਅਦ ਤੁਸੀਂ ਗਾਣੇ ਕੱਢਣ ਦੀ ਤਿਆਰੀ 'ਚੋਂ? ਹਾਂਜੀ ਹਾਂਜੀ ਭਾਅ ਜੀ, ਫੁੱਲ ਹੁਣ ਤਾਂ ਕੋਈ ਚੱਕਰ ਨਹੀਂ ਹੈ। ਕਿਹੜਾ ਗਾਣਾ ਆਊਗਾ? ਹਲੇ ਰਿਕਾਰਡ ਤਾਂ ਕਾਫੀ ਪਏ ਆ, ਹੁਣ ਦੇਖਦੇ ਹਾਂ ਕਿਹੜਾ ਵਧੀਆ ਲੱਗਦਾ ਹੈ ਨਾ। ਗੱਲ ਕਰੇ ਤੁਸੀਂ ਗਾਣੇ ਕਿੰਨੇ ਲਿਖ ਚੁੱਕੇ ਹੋ ਹੁਣ ਤੱਕ? ਹੁਣ ਤੱਕ ਭਾਅ ਜੀ ਮੋਟਾ ਮੋਟਾ ਯਾਦ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਮੇਰੇ ਕੋਲ ਹੁਣ ਤੱਕ 300 ਤੋਂ 350 ਗਾਣਾ ਲਿਖਿਆ ਹੋਇਆ ਪਿਆ। ਉਹ ਰਿਲੀਜ਼ ਕਦ ਤੱਕ ਹੋ ਜਾਊਗਾ ਭਾਅ ਜੀ? ਉਹ ਭਾਅ ਜੀ ਕੁਛ ਨਹੀਂ ਕਹਿ ਸਕਦੇ, ਜਦ ਇੱਛਾ ਹੋਈ ਤਾਂ ਦੇਖਦੇ ਹਾਂ, ਬਾਕੀ ਪਰਮਾਤਮਾ ਦੀ ਮਿਹਰ ਨਾਲ। ਲਾਸਟ ਪੁੱਛੂੰਗਾ ਭਾਅ ਜੀ ਤੁਹਾਡੇ ਤੋਂ, ਲਾਸਟ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਖ ਰਹੇ ਅਰਥ ਪ੍ਰਕਾਸ਼, ਕੀ ਕਹਿਣਾ ਚਾਹੋਗੇ? ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਜੇ ਮਨੀ ਮਾਜਰੇ ਤੋਂ ਜਿਹੜੇ ਮੈਨੂੰ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਣੇ ਸ਼ਹਿਰ ਨੂੰ ਥੋੜ੍ਹਾ ਜਿਹਾ ਸੀਰੀਅਸ ਲੈ ਕੇ ਚੱਲੋ, ਇਹ ਛੋਟੀ ਮੋਟੀ ਜਗ੍ਹਾ ਨਹੀਂ ਹੈਗੀ, ਇਹ ਛੋਟੀ ਮੋਟੀ ਚੀਜ਼ ਨਹੀਂ ਹੈਗੀ, ਇਹ ਬਹੁਤ ਤਕੜਾ ਇਤਿਹਾਸ ਹੈ ਸਾਡੇ ਮਨੀ ਮਾਜਰੇ ਦਾ, ਅਤੇ ਇਹਨੂੰ ਮੈਂ ਗੀਤ 'ਚ ਵੀ 2-3 ਚੀਜ਼ਾਂ ਮੈਂ ਪਾਈਆਂ ਹੋਈਆਂ ਇਹਦੇ ਰਿਲੇਟਿਵ, ਕਿ ਮਾਤਾ ਰਾਜ ਕੌਰ ਜੀ ਹੈ ਨਾ, ਜੋ ਵੀ ਇਹ ਚੀਜ਼ਾਂ ਮੈਂ ਪਾਈਆਂ ਹੋਈਆਂ, ਅਤੇ ਇੱਥੇ ਰਲ ਮਿਲ ਕੇ ਰਹੋ, ਅਤੇ ਜਿਹੜੇ ਯੂਥ ਹੈ ਉਹਨੂੰ ਚੰਗੀ ਸੇਧ ਦਿਓ, ਅਤੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ, ਸਾਡੇ 'ਚ ਏਕਤਾ ਨਹੀਂ ਹੈਗੀ, ਯੂਨਿਟੀ ਨਹੀਂ ਹੈਗੀ, ਸੋ ਯੂਨਿਟੀ ਆਪਣੀ ਬਰਕਰਾਰ ਰੱਖੋ, ਮੈਂ ਤਾਂ ਇਹੀ ਸਲਾਹ ਦੂੰਗੀ। ਗੱਲ ਕਰੇ ਮਨੀ ਮਾਜਰੇ ਦੀ, ਮਨੀ ਮਾਜਰੇ ਦੇ ਸੁਣਦੇ ਹਾਂ ਅਸੀਂ ਵੀ ਕਿ ਨਸ਼ਾ ਬਹੁਤ ਜ਼ਿਆਦਾ ਹੈ, ਨਸ਼ੇ ਵਾਲੇ ਯੁਵਾ ਨਸ਼ੇ ਵੱਲ ਜਾ ਰਹੇ ਹਾਂ ਜ਼ਿਆਦਾਤਰ, ਨੌਜਵਾਨ ਪੀੜ੍ਹੀ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਮੈਸੇਜ ਭਾਅ ਜੀ ਮੈਂ ਇਹੀ ਦੇਣਾ ਚਾਹੂੰਗਾ ਕਿ ਆਪਣਾ ਕੋਈ ਵੀ ਗਲੀ ਚੱਲ ਜਾਓ, ਕਿਸੇ ਵੀ ਮਹੱਲੇ ਦੀ ਕੋਈ ਵੀ ਗਲੀ 'ਚ ਜਾ ਕੇ ਦੇਖ ਲਓ, ਸ਼ਰੇਆਮ ਨਸ਼ਾ ਵਿਕਦਾ, ਕਿਹਨੂੰ ਨਹੀਂ ਪਤਾ, ਸਭ ਨੂੰ ਪਤਾ ਹੈ, ਪਰ ਕੋਈ ਬੋਲਦਾ ਨਹੀਂ ਹੈ ਨਾ, ਉਹ ਨਹੀਂ ਬੋਲਦਾ, ਇਹ ਵੀ ਰੀਜ਼ਨ ਬਹੁਤ ਛੋਟਾ ਜਿਹਾ। ਗੱਲ ਕਰਾਂ ਸਿੱਧੂ ਮੂਸੇਵਾਲੇ ਦੀ, ਸਿੱਧੂ ਮੂਸੇਵਾਲੇ ਦੇ ਹਾਲ ਹੀ ਡੈਥ ਹੋ ਗਈ, ਮਤਲਬ ਕਤਲ ਹੋ ਗਿਆ ਉਹਨਾਂ ਦਾ, ਮਰਡਰ ਹੋ ਗਿਆ, ਤਾਂ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਹੋਇਆ ਤਾਂ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜੋ ਮੈਂ ਤਾਂ ਐਡਾ ਵੱਡਾ ਹੈ ਨਹੀਂ ਕਿ ਮੈਂ ਕੁਛ ਬੋਲਾਂ ਉਹਨਾਂ ਦੇ ਬਾਰੇ, ਸੋ ਉਹ ਤਾਂ ਲੇਜੈਂਡ ਹੈ ਨਾ, ਉਹ ਲੇਜੈਂਡ ਹੈ ਸੀ, ਉਹ ਰਹਿਣਾ ਲੇਜੈਂਡ ਆ ਉਹਨਾਂ ਨੇ, ਕਿ ਜੋ ਵੀ ਸਰ। ਹੁਣ ਜਿਹੜਾ ਮਨੀ ਮਾਜਰਾ ਐਂਥਮ ਹੈ ਉਹਦੇ 'ਚ ਮੁੰਡੇ ਨੇ ਮਿਊਜ਼ਿਕ ਕਰਿਆ, ਜੇਸਟਨ ਨੇ, ਜੀਵੰਤੀ ਮਾਨ, ਉਹ ਮਨੀ ਮਾਜਰੇ ਦਾ ਹੀ ਮੁੰਡਾ, ਹਾਲਾਂਕਿ ਹੁਣੇ ਕੈਨੇਡਾ ਚਲੇ ਗਿਆ, ਅਤੇ ਉਹਦੀ ਸਿੱਧੀ ਡਾਇਰੈਕਟ ਗੱਲ ਹੁੰਦੀ ਸੀਗੀ ਬਾਈ ਨਾਲ, ਮੂਸੇਵਾਲੇ ਬਾਈ ਨਾਲ, ਅਤੇ ਆਪਣਾ ਨਾਟਕ 11 ਤੋਂ ਐਲਬਮ ਆਈ ਸੀਗੀ ਗੁਲਾਬ ਸਿੱਧੂ ਬਾਈ ਦੀ, ਉਹਦੇ 'ਚ ਬਾਈ ਨੇ 2 ਗਾਣੇ ਕੀਤੇ ਹੋਏ, ਅਤੇ ਉਹ ਆਪਣੇ ਮਨੀ ਮਾਜਰੇ ਦਾ ਮੁੰਡਾ ਜੇਸਟਨ, ਇੱਕ ਸਟਾਰ ਗਾਣਾ ਐਲਬਮ ਦਾ ਅਤੇ ਇੱਕ ਧੋਖਾ ਤਿੱਤਰੀ ਯਾਦ, ਆ 2 ਗਾਣੇ ਬਾਈ ਨੇ ਕੀਤੇ ਹੋਏ ਆ। ਸਿੱਧੂ ਮੂਸੇਵਾਲੇ ਬਾਈ ਨੇ ਉਹਨੂੰ ਗੁਲਾਬ ਸਿੱਧੂ ਨੂੰ ਭੇਜਿਆ ਸੀਗਾ ਜੇਸਟਨ ਕੋਲ, ਅਤੇ ਜੇਸਟਨ ਨੇ ਉਹ ਗਾਣੇ ਕੀਤੇ ਸੀਗੇ, 2 ਐਲਬਮ 'ਚ ਹੈਗੇ ਆ।
ਜੇਕਰ ਭਾਅ ਜੀ ਮੈਂ ਗੱਲ ਕਰਾਂ ਮਨੀਮਾਜਰਾ ਐਂਥਮ ਦੀ, ਵੀਡੀਓ ਨਹੀਂ ਆਈ ਅਜੇ ਤੱਕ, ਕਦ ਤੱਕ ਆਜੂਗੀ? ਵੀਡੀਓ ਦਾ ਇਹੀ ਰੀਜ਼ਨ ਸੀਗਾ ਕਿ ਆਪਣਾ ਗਾਣਾ ਨਾ ਲੀਕ ਹੋ ਗਿਆ ਸੀਗਾ, ਇਹ ਵਟਸਐਪ ਗਰੁੱਪ ਦੇ ਥਰੂ ਨਾ ਲੀਕ ਹੋ ਗਿਆ ਸੀਗਾ ਪੂਰੇ ਮਨੀਮਾਜਰੇ 'ਚ, ਅਤੇ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਆਪਣਾ ਗਾਣਾ ਲੀਕ ਹੋ ਚੁੱਕਿਆ, ਅਤੇ ਮੈਂ ਦੇਖਿਆ ਮੇਰਾ ਇੱਕ ਗਰੁੱਪ ਹੈ ਉਹਦੇ 'ਚ ਮੈਂ ਵੀ ਐਡ ਹੈਗਾ, ਅਤੇ ਉਹ ਮੈਂ ਵੇਖਿਆ ਅਤੇ ਮੈਨੂੰ ਬੜਾ ਅਫਸੋਸ ਹੋਇਆ। ਮੈਂ ਕਹਿ ਰਿਹਾ ਕਿ ਇੰਨੀ ਮਿਹਨਤ ਕਰਕੇ ਗਾਣਾ, ਕਿਉਂਕਿ ਨਾ ਅਸੀਂ ਵੀਡੀਓ ਦੀ ਤਿਆਰੀ ਕਰ ਰਹੇ ਸੀਗੇ, ਇਹ ਅਸੀਂ ਵੀਡੀਓ ਨਾਲ ਹੀ ਰਿਲੀਜ਼ ਕਰਨਾ ਸੀਗਾ, ਅਤੇ ਫਿਰ ਅਫਸੋਸ ਹੋਇਆ ਅਤੇ ਮੈਂ ਜੇਸਟ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਇੱਦਾਂ ਇੱਦਾਂ ਆਪਣਾ ਗਾਣਾ ਲੀਕ ਹੋ ਗਿਆ, ਅਤੇ ਇਹਨੂੰ ਹੁਣ ਛੇਤੀ ਰਿਲੀਜ਼ ਕਰ ਦਿਉ, ਅਤੇ ਕੋਈ ਫਾਇਦਾ ਨਹੀਂ ਹੈ, ਮੁੱਲ ਨਹੀਂ ਪੈਣਾ। ਸੋ ਉਸੀ ਕਰਕੇ ਮੇਰੇ ਪੜੋਸੀਆਂ ਨੂੰ ਤੱਕ ਨਹੀਂ ਪਤਾ ਕਿ ਉਹ ਗਾਣਾ ਮੈਂ ਲਿਖਿਆ ਅਤੇ ਗਾਇਆ। ਮੇਰੀ ਗਲੀ ਦਾ ਹੀ ਮੈਨੂੰ ਬਜ਼ੁਰਗ ਕਹਿੰਦਾ ਕਿ ਪੁੱਤ ਤੂੰ ਗਾਣਾ ਸੁਣਿਆ ਮਨੀ ਮਾਜਰੇ ਵਾਲਾ? ਮੈਂ ਕਿਹਾ ਹਾਂਜੀ ਸੁਣਿਆ। ਕਹਿੰਦੇ ਯਾਰ ਬੜਾ ਸੋਹਣਾ ਲਿਖਿਆ ਮੁੰਡੇ ਨੇ। ਫਿਰ ਮੈਂ ਦੱਸਿਆ, ਮੈਂ ਕਿਹਾ ਜੀ ਉਹ ਮੈਂ ਹੀ ਲਿਖਿਆ ਅਤੇ ਮੈਂ ਹੀ ਗਾਇਆ। ਕਹਿੰਦੇ ਯਾਰ ਵਾਹ ਯਾਰ, ਵੀ ਬਾ ਕਮਾਲ, ਕਿਸੇ ਨੂੰ ਪਤਾ ਹੀ ਨਹੀਂ ਕਿ ਮਤਲਬ ਕਿ ਗਾਣੇ ਦੀ ਪਛਾਣ ਹੋ ਗਈ, ਸ਼ਖਸ ਦੀ ਪਛਾਣ ਨਹੀਂ ਹੋਈ ਜਿਹਨੇ ਲਿਖਿਆ ਅਤੇ ਗਾਇਆ। ਭਾਅ ਜੀ ਮੈਂ ਤੁਹਾਡੇ ਗਾਣੇ ਲਿਖਣੇ ਦੀ ਗੱਲ ਕਰਾਂ, ਤੁਸੀਂ ਕਿੰਨੇ ਸਾਲਾਂ ਤੋਂ ਗਾਣੇ ਲਿਖ ਰਹੇ ਹੋ ਅਤੇ ਤੁਸੀਂ ਹੁਣ ਤੱਕ ਕਿੰਨੇ ਗਾਣੇ ਲਿਖ ਚੁੱਕੇ ਹੋ? ਮੈਨੂੰ ਭਾਅ ਜੀ ਇਸ ਲਾਈਨ 'ਚ ਹੋ ਗਏ 9-8 ਸਾਲ ਹੋ ਗਏ ਭਾਅ ਜੀ। ਹਾਂਜੀ ਇੰਨੇ ਕੁ ਸਾਲ ਹੋ ਗਏ ਮੈਨੂੰ, ਅਤੇ ਮੈਂ ਲਿਖ ਕੇ ਉਹ ਫੇਸਬੁੱਕ 'ਤੇ ਪਾਉਂਦਾ ਸੀਗਾ ਸਟੇਟਸ ਬਣਾ ਕੇ, ਅਤੇ ਮੈਨੂੰ ਮੇਰੇ ਫਰੈਂਡਸ ਕਹਿ ਦਿੰਦੇ ਸੀਗੇ ਕਿ ਆਹ ਫੋਟੋ ਪਾਉਣੀ ਹੈ, ਮੈਨੂੰ ਭੇਜ ਦਿੰਦੇ ਸੀਗੇ ਕਿ ਇਹਦੇ 'ਤੇ ਕੁਛ ਲਿਖ ਕੇ ਭੇਜ ਦੇ, ਅਤੇ ਮੈਂ ਉਹ ਲਿਖ ਕੇ ਭੇਜ ਦਿੰਦਾ ਸੀਗਾ ਉਹਨਾਂ ਨੂੰ, ਅਤੇ ਉੱਥੋਂ ਮੈਂ ਵਾਦੀ 'ਚ ਮੈਂ ਇਹ ਲਿਖਿਆ ਸੀਗਾ। ਮੇਰਾ ਕੋਈ ਵੀ ਨਾ ਵੈਰੀ ਸਾਰੇ ਭਾਈ ਲੱਗਦੇ ਬਣੀ ਹਰ ਇੱਕ ਗੈਲ, ਬਸ ਤਾਂ ਹੀ ਲੱਗਦੇ ਮਾਰੇ ਵਾਲੀ ਬੋਲੀ ਸੁਣ ਤੂੰ ਮਖੋਲ ਕਰਾਤੀ, ਮਨੀ ਮਾਜਰੇ ਕਾ ਨਾਮ ਸੁਣ ਬਹੁਤ ਡਰਾਤੀ, ਇਬ ਇਸੀ ਬੋਲੀ ਮਾਂ ਹਮੇ ਗੀਤ ਗਾਉਂਗੇ, ਮਨੀ ਮਾਜਰੇ ਕਾ ਨਾਮ ਯਾਰ ਸ਼ਾਂਪਾ ਲਾਉਂਗੇ, ਕਰਾ ਨਖਰੇ ਤੂੰ ਜਿਹੜੇ ਯੋ ਬਾਤਾਂ ਠੀਕ ਨਹੀਂ, ਰਹੂ ਮੌਤ ਤੱਕ ਮਾਨੂ ਤੇਰੀ ਅਡੀਕ ਨਹੀਂ, ਮਾਰ ਗਲੀ ਤੇਰੀ ਗੇੜੇ ਚੀਕਾਂ ਕੜਾਤੀਆਂ, ਸਪਲੈਂਡਰ ਕੀ ਦੇਖ ਗੁੱਡੀਆਂ ਕਸਾਤੀਆਂ, ਜਿਹੜੇ ਚੱਕਾਂ ਬਹੁਤੇ ਫਾਇਦੇ ਦਿੱਤੀ ਮਾਰੀ ਢਿੱਲ ਕੇ, ਹੋ ਕੱਬਿਆ ਦਿਮਾਗ ਲਾ ਦਿੰਦੇ ਛਿੱਲਨੇ, ਰਹਿੰਦੇ ਮੁੰਡੇ ਮੇਰੇ ਗਹਿਲ ਸਾਰੇ ਕਿੱਲ ਕਿੱਲ ਨੇ, ਦੇਖ ਯਾਰਾਂ ਦੇ ਸਮੁੰਦਰਾਂ ਤੋਂ ਵੱਡੇ ਦਿਲ ਨੇ। ਜੇ ਮੈਂ ਗੱਲ ਕਰਾਂ, ਤੁਸੀਂ ਮੈਨੂੰ ਆਫ ਕੈਮਰਾ ਦੱਸ ਰਹੇ ਸੀਗਾ ਕਿ ਮਨੀ ਮਾਜਰੇ ਦੀ ਮਾਤਾ ਰਾਜਕੋਟ ਜਿਹੜਾ ਗੁਰਦੁਆਰਾ ਉਸ 'ਤੇ ਵੀ ਤੁਸੀਂ ਗਾਣਾ ਲਿਖਿਆ, ਉਹਦੇ ਉਹ ਸੁਣਾਓ ਭਾਅ ਜੀ ਜੇ ਤੁਸੀਂ ਸੁਣਾ ਸਕਦੇ ਹੋ। ਹਾਂਜੀ ਹਾਂਜੀ ਜ਼ਰੂਰ ਜ਼ਰੂਰ। ਗਰੀਬੂ ਜੱਟ ਨੇ ਸਵਰਗ ਹੈ ਪਾਇਆ, ਆਪਦੀ ਕਰਕੇ ਸੇਵਾ ਜੀ, ਜੋ ਦਰ ਤੋਂ ਸਾਡੇ ਮੱਥਾ ਰਗੜੇ ਉਹਨੂੰ ਮਿਲਦਾ ਮੇਵਾ ਜੀ, ਅਰਜੋਈ ਮੇਰੀ ਇੱਕੋ ਆ ਨਾ ਮੰਗਾਂ ਮੈਂ ਕੁਝ ਹੋਰ ਜੀ, ਹੋ ਡੁੱਬੀ ਬੇੜੀ ਨੂੰ ਬੰਨੇ ਲਾਓ ਧੰਨ ਧੰਨ ਮਾਤਾ ਰਾਜਕੌਰ ਜੀ, ਸਾਨੂੰ ਚਰਨਾਂ ਦੇ ਨਾਲ ਤੁਸੀਂ ਲਾਓ ਧੰਨ ਧੰਨ ਮਾਤਾ ਰਾਜਕੌਰ ਜੀ, ਇੱਦਾਂ ਲਿਖਿਆ ਸੀਗਾ ਵੀਰੇ। ਕਦ ਤੱਕ ਆ ਜਾਏਗਾ, ਕਦ ਤੱਕ ਰਿਲੀਜ਼ ਹੋ ਜਾਏਗਾ ਸਰ? ਕਰਾਂਗੇ ਭਾਅ ਜੀ, ਇਹਦੀ ਨਾ ਕੰਪੋਜੀਸ਼ਨ ਨਹੀਂ ਬਣਾਈ ਹਜੇ, ਮੈਂ ਉੱਦਾਂ ਤੁਹਾਨੂੰ ਗਾ ਕੇ ਇਹਦੀ ਕੰਪੋਜੀਸ਼ਨ ਬਣ ਕੇ ਤਿਆਰ ਕਰਕੇ ਗਾਣਾ ਮਿਊਜ਼ਿਕ ਨਾਲ ਫਿਰ ਇਹਨੂੰ ਰਿਲੀਜ਼ ਕਰਾਂਗੇ ਵਧੀਆ ਤਰੀਕੇ ਨਾਲ। ਸੀਗਾ ਅਤੇ ਇੱਕ ਆਪਣਾ ਲੋਕ ਤੱਤ ਜੋ ਅੱਜ ਕੱਲ੍ਹ ਹੈ ਨਾ ਦੁਨੀਆਦਾਰੀ 'ਚ ਹੋ ਰਿਹਾ, ਮੈਂ ਉਹ ਵੀ ਲਿਖਦਾ ਇੱਦਾਂ। ਦੀਪ ਧੀ ਬਗਾਨੇ ਕਰਦੀ ਭਾਈਆਂ 'ਚ ਦਰਾਰ ਪਵਾ ਦਿੰਦੀ, ਇੱਕ ਘਰ ਦੇ ਹਿੱਸੇ ਦੋ ਹੁੰਦੇ ਵਿਹੜੇ ਵਿੱਚ ਕੰਧ ਕਰਾ ਦਿੰਦੀ, ਲੁੱਤੀਆਂ ਲਾਉਂਦੀ ਫਿਰਦੀ ਜੋ ਉਹ ਵੱਸਦੀ ਬਹੁਤਾ ਚਿਰ ਰਾਨਣਾ, ਜਿਹੜੇ ਘਰ 'ਚ ਰਹਿੰਦਾ ਕਲੇਸ਼ ਬਾਈ ਉੱਥੇ ਆਉਂਦਾ ਜਾਂਦਾ ਧੰਨਣਾ, ਉਹ ਪੁੱਤ ਨਸ਼ਿਆਂ ਤੇ ਲੱਗ ਜੇ ਜਦੋਂ ਬੇਬੇ ਨੂੰ ਟੈਨਸ਼ਨ ਖਾ ਜਾਂਦੀ, ਬਾਪੂ ਜਿਉਂਦੇ ਜੀ ਮਰ ਜਾਂਦਾ ਗੱਲ ਪੈੜੀ ਵੇਚਣ ਤੇ ਆ ਜਾਂਦੀ, ਰੱਬ ਦੀ ਖੇਡ ਨਿਆਰੀ ਆ ਰੁੱਖੀ ਮਿੱਸੀ ਵੀ ਟੁਕਕਾਂ ਜਾਂਦੇ, ਜਦੋਂ ਪੁੱਤ ਹੋ ਜੇ ਕਪੁੱਤ ਬਾਈ ਦਾ ਪੇਚ ਸ਼ਰੀਕੇ ਲਾ ਜਾਂਦੇ।
ਇਹ ਭਾਜੀ ਲੋਕ ਤਾਂ ਤੁਸੀਂ ਕਦੋਂ ਤੋਂ ਲਿਖ ਰਹੇ ਹੋ ਗਾਣੇ ਤੇ ਲੋਕ ਤੋਂ ਬੜਾ ਫਰਕ ਲੱਗਦਾ ਨਹੀਂ ਭਾਜੀ ਇਹਦਾ ਇੱਦਾਂ ਹੁੰਦਾ ਕਿ ਇੱਕ ਰਾਈਟਰ ਦੀ ਨਾ ਸੋਚ ਜਿੱਦਾਂ ਹੁਣ ਕਿਹੜੀ ਸੰਗਤ 'ਚ ਰਹਿ ਰਿਹਾ ਜਦੋਂ ਉਹ ਬੈਠਦਾ ਵਿਦਵਾਨਾਂ ਨਾਲ ਉਹ ਡਿਊ ਕਰਦਾ ਆਪਣਾ ਡਿਸਕਸ਼ਨ ਕਰਦਾ ਨਾ ਵਿਦਵਾਨਾਂ ਨਾਲ ਬੈਠ ਕੇ ਅਤੇ ਉੱਦਾਂ ਦੀ ਸੋਚ ਉਹਦੀ ਫਿਰ ਹੋ ਜਾਂਦੀ ਹੁਣ ਜੇ ਬੈਠੂੰਗਾ ਉਹ ਲਫੰਡਰਾਂ ਨਾਲ ਤਾਂ ਉਹ ਲਫੰਡਰ ਵਾਲੇ ਗੀਤ ਲੈ ਕੇ ਜਾਣਗੇ ਹੁਣ ਮੇਰੇ ਨਾਲ ਇੱਦਾਂ ਹੀ ਹੁੰਦਾ ਮੈਂ ਲਫੰਡਰਾਂ ਦੀ ਮਹਿਫਲ 'ਚ ਜਾ ਕੇ ਵੀ ਪੈਂਦਾ ਜਦੋਂ ਮੈਨੂੰ ਲਫੰਡਰਾਂ ਵਾਲੇ ਗੀਤ ਲਿਖਣੇ ਹੁੰਦੇ ਆ ਅਤੇ ਜਦੋਂ ਮੈਨੂੰ ਸੱਚਾਈ ਲਿਖਣੀ ਹੁੰਦੀ ਹੈ ਨਾ ਅਤੇ ਮੈਂ ਫਿਰ ਸਾਫ਼ ਸੁਥਰੇ ਬੰਦਿਆਂ ਕੋਲ ਜਾ ਕੇ ਬੈਠਾਂ ਤਾਂ ਕਿ ਉਹਨਾਂ ਤੋਂ ਕੁਝ ਸਿੱਖਾਂ ਅਤੇ ਮੈਂ ਉਹ ਚੀਜ਼ ਲਿਖਾਂ ਇੱਦਾਂ ਹੁੰਦਾ ਥੈਂਕ ਯੂ ਭਾਜੀ ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅਰਥ ਪ੍ਰਕਾਸ਼ ਟੀਵੀ ਔਰ ਬੈਲ ਆਈਕਨ ਦਬਾਨਾ ਨਾ ਭੁਲੇਂ।